ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਜੀ ਦਾ ਵੀਰ ਗੁਰਪ੍ਰੀਤ ਸਿੰਘ ਭੱਲਾ, ਅਚਰਜ ਸਿੰਘ ਭੱਲਾ। ਅਸੀਂ ਅੱਜ ਦੇਖੋ ਇਹ ਦਸਤਾਰ ਹੈ, ਆਪ ਵੀ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਦਸਤਾਰ ਬਣਾਓ। ਦੇਖੋ ਜਿਹਦੇ ਛੋਟੇ ਜਿਹੇ ਬੱਚੇ ਨੂੰ ਪਤਾ ਕਿ ਉਹਨੇ ਦਸਤਾਰ ਬੰਨੀ ਹੋਈ, ਜਿਵੇਂ ਕਿ ਆਪ ਸਭ ਜੀ ਵੇਖ ਰਹੇ ਹੋ ਕਿ ਅੱਜ ਅਚਰਜ ਨੇ ਆਪ ਤੁਹਾਨੂੰ ਦੱਸਿਆ ਕਿ ਦਸਤਾਰ ਬੰਨੀ ਹੋਈ ਹੈ ਉਹਨੇ। ਅਤੇ ਹੁਣ ਇਸ ਵੀਡੀਓ ਦੇ ਵਿੱਚ ਮੈਂ ਆਪ ਸਭ ਜੀ ਨੂੰ ਇਹ ਦਸਤਾਰ ਬੰਨੀ ਸਿਖਾਵਾਂਗਾ। ਅਤੇ ਆਪ ਸਭ ਜੀ ਇਸ ਵੀਡੀਓ ਨੂੰ ਧਿਆਨ ਨਾਲ ਦੇਖੋ, ਸਟੈਪ ਬਾਏ ਸਟੈਪ, ਬਹੁਤ ਹੀ ਥੋੜ੍ਹੇ ਜਿਹੇ ਸਟੈਪਸ ਕਰਕੇ ਅਸੀਂ ਅਤੇ ਬਹੁਤ ਹੀ ਜਲਦੀ 2 ਤੋਂ 4 ਮਿੰਟ ਦੇ ਵਿੱਚ ਅਸੀਂ ਦਸਤਾਰ ਬੰਨੀ ਸਿੱਖ ਸਕਦੇ ਹਾਂ। ਚਲੋ ਫਿਰ ਸ਼ੁਰੂ ਕਰਦੇ ਹਾਂ ਦਸਤਾਰ ਬੰਨਣ ਦਾ ਵੀਡੀਓ। ਇੱਕ ਵਾਰੀ ਫਿਰ ਦੇਖਦੇ ਹਾਂ ਕਿ ਅਚਰਜ ਇਸ ਕੁਐਸਚਨ ਦਾ ਜਵਾਬ ਦੇ ਸਕਣਗੇ। ਅਚਰਜ, ਤੁਸੀਂ ਦਸਤਾਰ ਕਿੱਥੇ ਬੰਨੀ ਹੈ? ਵੈਰੀ ਗੁੱਡ, ਪਾਪਾ ਦੀ ਦਸਤਾਰ, ਦਸਤਾਰ ਦਸਤਾਰ, ਵੈਰੀ ਗੁੱਡ। ਜਿਵੇਂ ਆਪਾਂ ਕੇਸਕੇ ਦੇ ਥੱਲੇ ਇੱਕ 50 ਬੰਨੀ ਹੈ, ਉਹਨੂੰ ਕਿਵੇਂ ਬੰਨਿਆ? ਜਿਹੜਾ ਆਪ ਸਬਜ਼ੀ ਵੇਖ ਰਹੇ ਹੋ ਇਸ ਟਾਈਮ ਮੈਂ ਜੋ ਜੂੜਾ ਕੀਤਾ ਹੋਇਆ ਸੀਗਾ ਉਹ ਸਾਈਡ 'ਤੇ ਕੀਤਾ ਹੋਇਆ ਸੀ। ਦਸਤਾਰ ਦੇ ਨੀਚੇ ਮੈਂ ਹਮੇਸ਼ਾ ਜੂੜਾ ਸਾਈਡ 'ਤੇ ਕਰਦਾ ਵਾਂ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਉਹਦੇ ਨਾਲ ਜਿਹੜੀ ਇਹ ਸੈਂਟਰ ਪੁਆਇੰਟ ਦੇ ਉੱਪਰ ਦਰਦ ਨਹੀਂ ਹੁੰਦੀ। ਆਪ ਜਿਵੇਂ ਵੇਖ ਰਹੇ ਹੋ ਕੇਸਕੇ ਦਾ ਜੂੜਾ ਮੈਂ ਵਿਚਕਾਰ ਸੈਂਟਰ 'ਤੇ ਇਸ ਲਈ ਕੀਤਾ ਹੈ ਕਿਉਂਕਿ ਉਹਦੇ ਨਾਲ ਆਸਾਨੀ ਹੋ ਜਾਂਦੀ ਹੈ ਕੇਸਕੀ ਬੰਨਣ ਵੇਲੇ। ਪਰ ਪਟਕੇ ਦੇ ਥੱਲੇ ਜਿਹੜੀ ਆਪਾਂ 50 ਹੈ ਉਹਨੂੰ ਬੰਨ ਕੇ ਅਤੇ ਸਾਈਡਾਂ ਤੋਂ ਵਾਲ ਅੰਦਰ ਕਰ ਲਵਾਂਗੇ। ਫਿਰ ਆਪ ਸਬਜ਼ੀ ਨੂੰ ਮੈਂ ਪਰਨਾ ਵਿਖਾ ਰਿਹਾ ਵਾਂ। ਇਸ ਪਰਨੇ ਦਾ ਜਿਹੜਾ ਅਰਜ਼ ਹੈ ਉਹ ਬਹੁਤ ਜ਼ਿਆਦਾ ਵੱਡਾ ਨਹੀਂ ਸੀਗਾ, ਅਤੇ ਇਸ ਤੋਂ ਵੱਡੇ ਅਰਜ਼ ਵਾਲੇ ਨੂੰ ਅਸੀਂ ਪਿੱਛੋਂ ਵੀ ਬੰਨ ਸਕਦੇ ਹਾਂ, ਪਰ ਇਹਦੇ ਵਿੱਚ ਮੈਂ ਉਹਨੂੰ ਸਿਰਫ ਕਿਨਾਰੇ ਨੂੰ ਸਾਈਡ 'ਤੇ ਰੱਖਦੇ ਹੋਏ ਆਪ ਸਬਜ਼ੀ ਨੂੰ ਦਿਖਾਉਣਾ। 1 ਮਿੰਟ ਪੌਜ਼ ਕਰਕੇ ਜਿਵੇਂ ਅਸੀਂ ਉੱਪਰ ਕਰਦੇ ਹਾਂ ਤਾਂ ਇੱਦਾਂ ਇਹਨੂੰ ਇੱਥੇ ਅੜਾ ਲੈਣਾ ਹੈ। ਉੱਪਰ ਵਾਲੇ ਪਰਨੇ ਜੇ ਕੱਪੜਾ ਹੈ ਉਹਨੂੰ ਵੀ ਸਲੋ ਮੋਸ਼ਨ 'ਚ ਦਿਖਾ ਰਿਹਾ ਹਾਂ। ਹੱਥ ਪਾ ਕੇ ਉਹਨੂੰ ਨੀਚੇ ਕਰਕੇ ਜਿਹੜੇ ਅਸੀਂ ਚੀਜ਼ ਅੜਾਈ ਹੋਈ ਹੈ ਸਾਈਡ ਵਾਲੇ ਪਰਨੇ ਦਾ ਪਾਰਟ, ਉਹਨੂੰ ਦਬਾ ਕੇ ਅਤੇ ਹੱਥ ਦੇ ਮਦਦ ਦੇ ਨਾਲ ਉਹਨੂੰ ਘੁਮਾ ਲੈਣਾ ਹੈ। ਫਿਰ ਅਸੀਂ ਪਰਨੇ ਦੀ ਪਹਿਲੀ ਲੇਅਰ ਹੈ ਜਿਹੜੀ ਉਹਨੂੰ ਕਲੀਅਰ ਕਰਾਂਗੇ, ਅਤੇ ਇਹਦੇ ਵਿੱਚ ਅਸੀਂ ਸਿਰਫ ਇੱਕੋ ਲੇਅਰ ਬਣਾਵਾਂਗੇ ਕਿਉਂਕਿ ਅਸੀਂ ਉਹਦੀ ਫਸਟ ਲੇਅਰ ਬਣਾਉਣੀ ਹੈ। ਅਤੇ ਉਹਨੂੰ ਇੱਦਾਂ ਹੀ ਘੁਮਾ ਕੇ ਪਿੱਛੋਂ ਗੋਲ ਦੇ ਖਿੱਚਦੇ ਹੋਏ ਤੁਸੀਂ ਦੇਖ ਰਹੇ ਹੋ ਕਿ ਮੈਂ ਉਹਨੂੰ ਸੈੱਟ ਕਰ ਰਿਹਾ। ਨਾਲ ਦੀ ਨਾਲ ਪਰਨੇ ਨੂੰ ਅਗਲੀ ਵਾਲੀ ਲੈਂਥ ਦੇ ਵਿੱਚ ਸੈੱਟ ਕਰਦੇ ਰਹਿਣਾ ਹੈ। ਜਿਵੇਂ ਕਿ ਪਹਿਲਾਂ ਪਰਨਾ ਕੀਤਾ ਸੀ ਪਿੱਛੋਂ ਥੋੜ੍ਹਾ ਦਬਾ ਕੇ, ਆਪ ਸਿਰਫ ਇਹਨੂੰ ਥੋੜ੍ਹਾ ਜਿਹਾ ਨੇੜੇ ਕਰਕੇ ਮੈਂ ਤੁਹਾਨੂੰ ਦਿਖਾਉਣਾ। ਥੋੜ੍ਹਾ ਜਿਹਾ ਪੌਜ਼ ਕਰਾਂਗਾ ਇੱਥੇ ਮੈਂ, ਅਤੇ ਇਹਨੂੰ ਥੋੜ੍ਹਾ ਜਿਹਾ ਅਸੀਂ ਵੱਟਾਂ ਨੂੰ ਆਪਣੀ ਹੈਲਪ ਕਰਕੇ ਹੱਥ ਦੀ ਉਂਗਲਾਂ ਦੇ ਨਾਲ ਹੈਲਪ ਕਰਕੇ ਅਤੇ ਉਹਨੂੰ ਅਸੀਂ ਡਬਲ ਲੇਅਰ ਬਣਾ ਲਾਂਗੇ। ਪਹਿਲੇ ਅਸੀਂ ਇੱਕ ਬਣਾਈ ਸੀ, ਹੁਣ ਦੂਜੇ ਵਾਲੇ 'ਚ ਅਸੀਂ ਡਬਲ ਬਣਾਵਾਂਗੇ। ਆਪ ਦੇਖ ਰਹੇ ਹੋ ਜਿਵੇਂ ਕਿ ਹੁਣ ਸਾਡੀਆਂ 2 ਸਾਈਡ ਅਸੀਂ 2 ਲੇਅਰਾਂ ਕੀਤੀਆਂ, ਪਰ ਉਹਦੇ ਵਿੱਚ ਸਾਡੀਆਂ 3 ਲੇਅਰਸ ਬਣ ਗਈਆਂ। ਇੱਦਾਂ ਹੀ ਅਸੀਂ ਉਸ ਤੋਂ ਬਾਅਦ ਬਾਕੀਆਂ ਲੇਅਰਾਂ ਨੂੰ ਸੈੱਟ ਕਰਾਂਗੇ। ਇਸ ਦੇ ਵਿੱਚ ਹੁਣ ਮੈਂ 4th ਅਤੇ 5th ਲੇਅਰ ਸੈੱਟ ਕਰਾਂਗਾ। 4th ਅਤੇ 5th ਲੇਅਰ ਸੈੱਟ ਕਰਦੇ ਹੋਏ ਜਿੱਦਾਂ ਕਿ ਇੱਦਾਂ ਹੀ ਗੋਲ ਘਪਟੀਆਂ ਨੂੰ ਘੁਮਾਈ ਜਾਣਾ ਹੈ ਨੋਰਮਲ। ਉੱਪਰੋਂ ਦੀ ਅਸੀਂ ਅਜੇ ਸੈਟਿੰਗ ਕਰਨ ਦੀ ਜ਼ਿਆਦਾ ਪਰਵਾਹ ਨਹੀਂ ਕਰਨੀ, ਬਸ ਉਹਨੂੰ ਸਿੰਪਲ ਸਿੰਪਲ ਸਿੱਧਾ ਰੱਖਣਾ ਹੈ ਜਿਵੇਂ ਕਿ ਆਪ ਦੇਖ ਰਹੇ ਹੋ, ਅਤੇ ਹੱਥ ਦੀ ਮਦਦ ਦੇ ਨਾਲ ਸੈੱਟ ਕਰਦੇ ਰਹਿਣਾ ਹੈ। ਹੁਣ ਅਸੀਂ ਜਿਹੜਾ ਹੈ ਸੈਕਿੰਡ ਫਾਈਨਲ ਲੜ ਹੈਗਾ, ਇਹਨੂੰ ਮੈਂ ਸਿਰਫ 1 ਲੇਅਰ ਕਰਾਂਗਾ ਕਿਉਂਕਿ ਆਲਰੇਡੀ ਮੈਂ ਫਿਊ ਲੇਅਰਸ ਪਹਿਲੇ ਬਣਾ ਚੁੱਕਿਆ ਵਾਂ ਅਤੇ ਮੈਂ ਜ਼ਿਆਦਾ ਲੇਅਰਸ ਨਹੀਂ ਬਣਾਉਣਾ ਚਾਹੁੰਦਾ, ਇਸ ਲਈ ਇਹਨੂੰ 1 ਲੇਅਰ ਕਰਾਂਗਾ ਤਾਂ ਕਿ ਪਟਕੇ ਦੀ ਜਿਹੜੀ ਗ੍ਰਿਪ ਹੈ ਉਹ ਪ੍ਰੋਪਰ ਰਹੇ, ਸਾਰੀ ਸਾਈਡ ਤੋਂ ਬਰਾਬਰ ਰਹੇ। ਹੁਣ ਆਲਮੋਸਟ ਸਾਡੀ ਇਹ ਫਾਈਨਲ ਲੇਅਰ ਆ ਗਈ ਹੈ ਜਿਹਦੇ ਵਿੱਚ ਅਸੀਂ ਫਾਈਨਲ ਕਰਨਾ। ਇਹਨੂੰ ਤੁਸੀਂ ਜਿਵੇਂ ਆਪ ਦੇਖ ਰਹੇ ਹੋ ਮੈਂ ਉੱਪਰੋਂ ਦੀ ਸੈੱਟ ਕਰਕੇ ਪੌਜ਼ ਕੀਤਾ ਹੈਗਾ, ਇਹਨੂੰ ਸਿੱਧਾ ਸੈੱਟ ਕਰ ਲੈਣਾ ਹੈ ਤਾਂ ਕਿ ਜਿਹੜੇ ਉਹਦੇ ਲਾਸਟ ਉੱਪਰੋਂ ਵਾਲੇ ਵੱਟ ਹੈਗੇ ਨੇ ਉਹ ਕਲੀਅਰ ਹੋ ਜਾਣ। ਹੁਣ ਸਾਡਾ ਲਾਸਟ ਪੰਨਾ ਹੈਗਾ, ਲਾਸਟ ਪੰਨੇ ਦੇ ਵਿੱਚ ਅਸੀਂ ਸਿਰਫ ਫਾਈਨਲ ਉਹਨੂੰ ਸੈੱਟ ਕਰਨਾ ਹੈ। ਫਾਈਨਲ ਸੈੱਟ ਕਰਦੇ ਹੋਏ ਅਸੀਂ ਉਹਨੂੰ ਉੱਪਰੋਂ ਫਿਰ ਉੱਦਾਂ ਹੀ ਥੋੜ੍ਹਾ ਜਿਹਾ ਸੈਟਿੰਗ ਕਰ ਲਵਾਂਗੇ। ਸੈਟਿੰਗ ਕਰਦੇ ਕਰਦੇ ਇਹਦੀ ਵੀ ਮੈਂ 1 ਲੇਅਰ ਬਣਾ ਕੇ, ਦੇਖੋ ਤੁਸੀਂ ਜਿੱਦਾਂ ਉੱਪਰੋਂ ਦੀ ਨਾਲ ਨਾਲ ਸੈੱਟ ਕਰਤੇ ਅਤੇ ਇੱਧਰੋਂ ਪਿੱਛੋਂ ਦੀ ਥੋੜ੍ਹੀ ਜਿਹੀ ਪਿੰਚ ਕਰਕੇ ਅਸੀਂ ਲੇਅਰ ਖਿੱਚਦੇ ਰਹਾਂਗੇ। ਲੇਅਰ ਖਿੱਚਦੇ ਹੋਏ ਜਿਵੇਂ ਆਪ ਸਬਜ਼ੀ ਦੇਖ ਰਹੇ ਹੋ ਮੈਂ ਪਟਕੇ ਨੂੰ ਸੈਟਿੰਗ ਕਰਦੇ ਹੋਏ ਪਿੱਛੇ ਰੱਖ ਰਿਹਾ ਹਾਂ। ਹੁਣ ਦੇਖੋ ਸਾਰਾ ਫਾਈਨਲ ਹੋ ਗਿਆ, ਲਾਸਟ ਦੇ ਵਿੱਚ ਜਿਹੜਾ ਕੱਪੜਾ ਬਚ ਗਿਆ ਉਹਨੂੰ ਅਸੀਂ ਪਿੱਛੋਂ ਦੀ ਮੋੜਾਂਗੇ। ਮੋੜ ਕੇ ਮੈਂ ਆਪਣੇ ਸਲੋ ਮੋਸ਼ਨ ਵਿੱਚ ਦਿਖਾਉਣਾ ਕਿ ਇਹਨੂੰ ਆਪਾਂ ਸਾਈਡ ਦੇ ਵਿੱਚੋਂ ਕਿਨਾਰੀ ਮੋੜਦੇ ਹੋਏ ਅੱਗੇ ਤੱਕ ਮੋੜ ਲਵਾਂਗੇ। ਬਿਲਕੁਲ ਇਹਨੂੰ ਇੱਕ ਜਗ੍ਹਾ 'ਤੇ ਨਹੀਂ ਅੜਾਉਣਾ, ਅਸੀਂ ਪੂਰਾ ਉੱਪਰ ਤੋਂ ਲੈ ਕੇ ਅੱਗੇ ਤੱਕ ਪਿੱਛੇ ਇੱਦਾਂ ਵਿਚਕਾਰ ਅੜਾ ਦੇਣਾ ਹੈ, ਠੀਕ ਹੈ ਜੀ, ਜਿਵੇਂ ਆਪ ਸਬਜ਼ੀ ਵੇਖ ਰਹੇ ਹੋ ਇਸ ਟਾਈਮ। ਹੁਣ ਸਾਡਾ ਜਿਹੜਾ ਐਕਸਟਰਾ ਕੱਪੜਾ ਸੀਗਾ ਉਹ ਪਿੱਛੇ ਅੜ ਗਿਆ। ਹੁਣ ਇਹਦੀ ਲੈਂਥ ਦੇਖੋ ਜਿੱਦਾਂ ਥੋੜ੍ਹੀ ਜਿਹੀ ਚੌੜੀ ਰੱਖਣੀ ਹੈਗੀ, ਪਰ ਉਹਦੇ ਵਿੱਚ ਥੋੜ੍ਹਾ ਜਿਹਾ ਉਹਨੂੰ ਪਹਿਲੇ ਲੇਅਰ ਨੂੰ ਉੱਪਰ ਕਰਾਂਗੇ। ਉੱਪਰ ਕਰਕੇ ਜਿੱਦਾਂ ਦੇਖੋ ਹੁਣ ਉੱਪਰ ਹੋ ਗਿਆ, ਅਤੇ ਸਾਈਡਾਂ 'ਤੇ ਦੋਨੋਂ ਹੱਥ ਪਾ ਕੇ ਇੱਦਾਂ ਸਾਈਡਾਂ ਤੋਂ ਉਹਨੂੰ ਅੰਦਰ ਕਰ ਲਵਾਂਗੇ। ਇਸ ਦੇ ਨਾਲ ਕੀ ਹੋਏਗਾ, ਜਿਹੜਾ ਉੱਪਰ ਵਾਲੀਆਂ ਲੇਅਰਾਂ ਸੀਗੀਆਂ ਉਹ 1 ਲੇਅਰ ਬਣ ਜਾਏਗੀ ਅਤੇ ਉੱਪਰੋਂ ਦੀ ਕਵਰ ਹੋ ਜਾਏਗਾ, ਗੋਲ ਕਿਨਾਰੀ ਜੀ ਬਣ ਜਾਏਗੀ, ਜਿਹਦੇ ਨਾਲ ਨੀਚੇ ਵਾਲੇ ਰਫ਼ ਲੇਅਰਸ ਹੈ ਉਹ ਦਿਖਣਗੀਆਂ ਨਹੀਂ ਔਰ ਪਟਕਾ ਸਾਰੀ ਸਾਈਡ ਤੋਂ ਈਵਨ ਹੋ ਜਾਏਗਾ। ਲਾਸਟ ਦੇ ਵਿੱਚ ਮੈਂ ਤੁਹਾਨੂੰ ਪਿੱਛੋਂ ਸੈਟਿੰਗ ਕਰਕੇ ਹੋਏ ਦਿਖਾਉਣਾ, ਜਿੱਦਾਂ ਥੋੜ੍ਹਾ ਜਿਹਾ ਪਰਨਾ ਇੱਥੋਂ ਡਬਲ ਲੇਅਰ ਹੈਗੀ ਹੈ ਤਾਂ ਅਸੀਂ ਲਾਸਟ ਵਾਲੀ ਲੇਅਰ ਦੀ ਜਿਹੜੀ ਥੋੜ੍ਹੀ ਜਿਹੀ ਲੇਅਰ ਨੂੰ ਚੌੜਾ ਕਰਾਂਗੇ ਅਤੇ ਉਸਨੂੰ ਉਸੇ ਦੇ ਵਿੱਚ ਦਬਾ ਦੇਵਾਂਗੇ ਤਾਂ ਕਿ ਉਹ ਪੂਰੀ ਉੱਪਰ ਤੋਂ ਪਿੱਛੇ ਤੱਕ ਅੱਗੇ ਤੋਂ ਪਿੱਛੇ ਤੱਕ ਜਿਹੜੀ ਕੰਨੀ ਉਹ ਇੱਕ ਮੋਟੀ ਕੰਨੀ ਬਣ ਜਾਵੇ ਅਤੇ ਸਾਰੀਆਂ ਵਿੱਚ ਵਾਲੀਆਂ ਲੇਅਰਾਂ ਉਹਦੇ ਅੰਦਰ ਹੀ ਟੱਕਡ ਇਨ ਹੋ ਜਾਣ। ਹੁਣ ਅਸੀਂ ਫਿਰ ਹੱਥਾਂ ਦੀ ਮਦਦ ਦੇ ਨਾਲ ਪਹਿਲੇ ਪੰਜਿਆਂ ਦੀ ਮਦਦ ਦੇ ਨਾਲ ਉਹਨਾਂ ਨੂੰ ਅੰਦਰ ਕਰਾਂਗੇ, ਫਿਰ ਬਾਜ ਲੈ ਕੇ ਜਿਹੜਾ ਕਿ ਆਪ ਦੇਖ ਰਹੇ ਹੋ
ਅਤੇ ਸਾਈਡ ਦੀਆਂ ਵੀ ਲੇਅਰਾਂ ਬਹੁਤ ਹੀ ਵਧੀਆ ਬਣ ਜਾਣਗੀਆਂ। ਆਪ ਦੇਖੋ ਮੇਰਾ ਪਟਕਾ ਆਲਮੋਸਟ ਕੰਪਲੀਟ ਹੈ, ਵਿਦਇਨ ਫਿਊ ਮਿੰਟਸ ਅਸੀਂ ਇਹ ਬਣ ਲਿਆ, ਸਾਈਡਾਂ ਦੇ ਵੱਲ ਨੂੰ ਅੰਦਰ ਕਰ ਦੇਵਾਂਗੇ ਅਤੇ ਸਾਡਾ ਪਰਨਾ ਆਲਮੋਸਟ ਸੈੱਟ ਹੈ। ਹੁਣ ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ ਦੂਰ ਹੋ ਕੇ, ਅਤੇ ਬਾਕੀ ਇਸ ਵੀਡੀਓ ਦੇ ਵਿੱਚ ਹੋਰ ਜਿਹੜੀਆਂ ਚੀਜ਼ਾਂ ਨੇ ਮੈਂ ਆਪ ਜੀ ਨੂੰ ਵੀਡੀਓ ਨੂੰ ਕੰਟੀਨਿਊ ਕਰਦੇ ਹੋਏ ਦਿਖਾਵਾਂਗਾ। ਸਾਈਡ ਤੋਂ ਪੂਰਾ ਮੈਂ ਗੋਲ ਘੁੰਮ ਕੇ ਆਪ ਸਭ ਜੀ ਨੂੰ ਦਿਖਾ ਰਿਹਾ ਕਿ ਕਰਨਾ। ਜਿਵੇਂ ਕਿ ਆਪ ਸਭ ਜੀ ਨੂੰ ਇਸ ਵੀਡੀਓ ਵਿੱਚ ਮੈਂ ਆਪ ਸਭ ਜੀ ਨੂੰ ਇੱਕ ਸਰਲ ਤਰੀਕੇ ਦੇ ਨਾਲ ਪਰਨਾ ਬੰਨਣ ਸਿਖਾਇਆ ਹੈਗਾ। ਇੱਕੋ ਪਰਨੇ ਨੂੰ ਜ਼ਿਆਦਾ ਵੱਡਾ ਅਰਜ਼ ਨਹੀਂ ਹੋਣਾ ਚਾਹੀਦਾ, ਅਤੇ ਉਸ ਅਰਜ਼ ਨੂੰ ਕਰਦੇ ਹੋਏ ਅਸੀਂ ਦੋ ਤਰ੍ਹਾਂ ਬਣ ਸਕਦੇ ਹਾਂ। ਇੱਕ ਜਿਵੇਂ ਕਿ ਮੈਂ ਵਿਚਕਾਰੋਂ ਸਾਈਡ ਤੋਂ ਲਾਇਆ ਸੀ, ਇੱਕ ਅਸੀਂ ਪਿੱਛੇ ਬਣ ਕੇ ਪਟਕੇ ਦੀ ਤਰ੍ਹਾਂ, ਅਗਰ ਉਹਦਾ ਅਰਜ਼ ਥੋੜ੍ਹਾ ਜ਼ਿਆਦਾ ਵੱਡਾ ਹੋਵੇ ਤਾਂ ਅਸੀਂ ਪਿੱਛੇ ਪਟਕੇ ਦੀ ਤਰ੍ਹਾਂ ਬਣ ਕੇ ਉੱਪਰ ਕਰਕੇ ਫਿਰ ਸਾਈਡ ਲੈ ਕੇ ਮੋੜ ਸਕਦੇ ਹਾਂ। ਪਰ ਇਸ ਪਰ ਦੇ ਵਿੱਚ ਤੁਹਾਨੂੰ ਮੈਂ ਦਿਖਾਇਆ ਕਿ ਅਗਰ ਤੁਹਾਡਾ ਪਟਕੇ ਦਾ ਅਰਜ਼ ਜ਼ਿਆਦਾ ਵੀ ਨਹੀਂ ਹੈ ਤਾਂ ਵੀ ਤੁਸੀਂ ਉਹਨੂੰ ਬੜੇ ਹੀ ਪਿਆਰ ਦੇ ਨਾਲ ਔਰ ਸਰਲ ਤਰੀਕੇ ਦੇ ਨਾਲ ਇੱਦਾਂ ਦਾ ਗੋਲ ਪਰਨਾ ਬਣ ਸਕਦੇ ਹੋ। ਇਹ ਗੋਲ ਪਰਨਾ ਆਪ ਸਬਜ਼ੀ ਜਿਵੇਂ ਦੇਖ ਰਹੇ ਹੋ ਅਲੱਗ ਅਲੱਗ ਮਲਟੀ ਲੇਅਰਸ ਬਣ ਗਈਆਂ। ਇੱਕੋ ਲੇਅਰ ਦੇ ਨਾਲ ਮਲਟੀ ਲੇਅਰਸ ਬਣਾ ਕੇ ਆਪ ਸਕਦੇ ਦੇਖੋ ਸਾਈਡਾਂ ਤੋਂ ਦੋਨੋਂ ਸਾਈਡਾਂ ਉਪਰੋਂ ਦੀ ਵੀ ਪਟਕਾ ਕਲੀਅਰ ਹੈਗਾ। ਅਤੇ ਜਿਸ ਵੇਰੇ ਵੀਰ ਨੇ ਇਹ ਵੀਡੀਓ ਸਿੱਖਣਾ ਹੋਵੇ, ਬੱਚੇ ਨੇ ਵੀਡੀਓ ਸਿੱਖਣਾ ਹੋਵੇ, ਇਸ ਨੂੰ ਵੀਡੀਓ ਨੂੰ ਆਰਾਮ ਨਾਲ ਸਰਲ ਤਰੀਕੇ ਨਾਲ ਪੌਜ਼ ਕਰ ਕਰਕੇ ਵੇਖ ਕੇ ਅਤੇ ਪਟਕੇ ਦੀ ਟੈਕਨੀਕ ਸਿੱਖ ਸਕਦੇ। ਜਿਵੇਂ ਕਿ ਆਪ ਦੇਖ ਰਹੇ ਹੋ ਅਗਰ ਇਹਨੂੰ ਸ਼ੇਕ ਵੀ ਕੀਤਾ ਜਾਵੇ ਤਾਂ ਪਟਕਾ ਹਿਲਦਾ ਨਹੀਂ ਹੈ ਅਤੇ ਖੁੱਲ੍ਹਦਾ ਨਹੀਂ ਹੈ। ਤੁਸੀਂ ਗੇਮ ਖੇਡਣ ਵਾਸਤੇ, ਜਿਮ ਜਾਣ ਵਾਸਤੇ, ਕੰਮ 'ਤੇ ਜਾਣ ਵਾਸਤੇ ਅਤੇ ਹੋਰ ਘਰ ਐਕਟੀਵਿਟੀਜ਼ ਕਰਨ ਵਾਸਤੇ ਇਹ ਪਟਕਾ ਬਣ ਕੇ ਰੱਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।